घर गल सुननी है लानी बनी है तेनू कोई स्कीम स्प्रे वाला तजर्बा तेरा फिका पै गया कर कोई हल बेबे ओ बेबे मेनू आईफोन दबा दे नहीं तो मैं छाल मारूंगा कोठे तो ओए आ जाओ बाहर के ओलो आएंगे जब मैं थल्ले डिग पिया ओ बेबे ओ बापू सुन ला गल मेरी तेनू लास्ट बार नहीं गा ओए कल नु मरदा अज मर जा बेटा आई हुई फोन नहीं मिलता तेनू बेबू तहाड़े मैं मर जूंगी ओ भैया भैया अपने कोले केड़ा कुछ है नहीं 12 किले जमीन आ तू देख ला लै 1.5 लाख तेनू मौत पै गई बापू छोटे गेट आ गए जिद फलदी बस फोन दी फलदी फोन दी करकी इठूगा माए संगा तेरे प्यो नूं कहिंदी सी वी आपां ना बरियावा तरिया वी ना ब्याह सिरे चढ़ा लईए इह थोड़े जिहे आपदे जट पुणिआं नूं भजदा है बेबे ए तां गल थोड़ी भी ठीक है पर बापू जी नूं भी समझ के देखो तुसीं भला इन्ने पैसे कित्थों आउंदे आ इन्ने पैसे तां आपां ब्याह वास्ते इकट्ठा कर रख्या तेरी गल भी मैं मन्नी पैसे भी फूही फूही नाल मसां इकट्ठे करे आ पैसा भी नहीं बणदा पुत फसल नहीं हुंदियां वास्ता नहीं फसलां भी हुण आपां पैसे जोड़ ले सी हुण जे इह चज्जदा हुंदा पुत आपां आपदी ब्यौत ना लाउंदे हुण इह संसे होए पैन खड़े मैनूं तां ना पुत पुत्तां तों कुछ चंगी चीज़ है ना हुण तेरा ब्याह हैगा मैं आए करती बिरबिर करती भी नहीं चंगी लगती मैं तो दोनों भैन भरा इको जे प्यारे हो तुसी मैं हुण आए कहनी है भी जे निज होया घरे बढ़दा आपदे हाथ ना लाउंदा बगाने तो अजकल टाइम नहीं पैसा फड़ाउण दा बस पुछ ना पुत अपना बाला दुखी करता आज होर मांझ कट गया लै अज आ के ना कल दी परसों दी चुकी जांदी है ना तां इह पानी पींदी है ना इह दाने खांदी है इह जे चज बथेरे करदा है बेबे मैनूं तां आप फिकर आ वी जिन्ना टाइम तां मेरा ब्याह नहीं हुंदा उन्ना टाइम तां मैनूं सांभी जांदी आ बाद च कौन देखूगा पुत की ने सामने सी जे घरे वड़ूगा तां सब कुछ है पुत नहीं मां प्यो वी रुड़ूगा बेबे मेरी गल सुन एवें ना वाला मन हौला करी चल तू तां मेरा भी दिल डेग दिनी आ बस ने इक ब्याह व्याह करी जाने आ पर पूरा हौसला नहीं हैगा ब्याह भी चावां नाल ही हुंदे हुंदे आ जे कोई घरे आपदा हौसला हुंदा ना आपां भज्जे फिरदे रहने आ किन्ना चाह हुंदा ब्याह दा हुण पुत मेरा तां दिल ही डिग्गिया पिया गा सुरत तां उधर रहिंदी उहदे वल ओही गल आ बेबे हुण भैण भाई तां बराबर दीआं बाहां हुंदे आ हुण जदों भरा ही कोले है नहीं मेरा तैनूं पता किन्ना दिल दुखिया मेरी गल सुन बेबे मेरी तां बापू नहीं सुनदा तू ही बापू नाल गल करके देख लै ਉਹ ਤਾਂ ਮੈਂ ਮਾਰ ਲੈਣੀ ਆ ਮੱਥਾ ਪਰ ਮੈਨੂੰ ਤੇਰਾ ਪਿਓ ਮੰਨਣ ਵਾਲੀਆਂ ਗੱਲਾਂ ਲੱਗਦਾ ਨਹੀਂ ਪਾ ਉਹ ਤਾਂ ਆਪਦਾ ਹੀ ਜੱਟ ਬੁਣਾ ਕਰੂਗਾ ਚੱਲ ਕੋਈ ਗੱਲ ਨਹੀਂ ਬੇਬੇ ਫਿਰ ਵੀ ਤੂੰ ਵੀ ਗੁੱਸਾ ਨਾ ਦਿਖਾਈ ਪਿਆਰ ਨਾਲ ਗੱਲ ਕਰਕੇ ਦੇਖੀ ਮੈਂ ਨਾ ਬਾਪੂ ਨੂੰ ਭੇਜ ਦੂੰ ਉਹ ਤਾਂ ਮੈਂ ਤਾਂ ਉਹਦੀ ਮਾਰੀ ਹੱਥ ਮੰਨ ਲੂੰ ਉਹਦੇ ਮੂਰੇ ਚੋਈ ਤਾਂ ਕੰਜਰਾ ਐ ਕਰਦਾ ਗਾ ਪੀਰ ਕੋਟਲ ਸਰਦਾਰ ਨਾਲ ਕੱਛ ਦੀ ਲਿਓਰ ਕੁੱਤੇ ਨੂੰ ਟੋਏ ਆ ਜੋ ਕਿਸੇ ਨੂੰ ਟੁੱਕ ਮਾ ਮਰੇ ਨਹੀਂ ਕਿਸੇ ਨੂੰ ਕੰਜਰੋ ਕਿਤੋਂ ਨਹੀਂ ਆਇਆ ਤੂੰ ਤਾਂ ਬਸ ਉਹੀ ਗੱਲ ਮਾੜੀ ਬੋਲੀ ਕੱਢਿਆ ਕਰ ਮੂੰਹ ਚੋਂ ਮਰਿਆ ਨਹੀਂ ਉਹ ਫਿਰ ਹੋਰ ਕੀ ਕਰਾਂ ਦੁਖੀ ਹੋਇਆ ਸਮਾਨ ਲੈ ਜਾਂਦਾ ਸੀ ਮੈਂ ਤਾਂ ਉਹਨਾਂ ਨੂੰ ਜਮਾਨ ਕੋਈ ਬੈਠਾ ਨਹੀਂ ਮਾਰ ਕੇ ਤਾਂ ਕਹਾਣੀ ਖਤਮ ਹੋ ਜੂਗੀ ਘਾਰੀ ਪੱਟਾ ਜਾਊਗਾ ਤੂੰ ਤਾਂ ਮਾਰ ਜਾ ਕਰ ਬਸ ਇਹ ਨਹੀਂ ਸੋਚਦਾ ਹੁਣ ਮੈਂ ਉਹਨਾਂ ਨੂੰ ਜਮਾਨ ਫੜਾਈ ਬੈਠਾ ਸੀ ਵੀ ਸਮਾਨ ਲੈਣਾ ਆਵੇ ਭਾਈ ਮੁਰੀ ਆ ਜਾਓ ਤੁਸੀਂ ਸਮਾਨ ਆਦਾ ਲੈ ਲਓ ਜਿਹੜਾ ਕੋਈ ਲੈਣਾ ਆਪਾਂ ਪਹਿਲਾਂ ਉੱਥੋਂ ਇੱਧਰ ਲੱਦਾਂਗੇ ਫਿਰ ਉਧਰੋਂ ਕਰਾਂਗੇ ਫਿਰ ਅਲੱਗ ਕਹਿੰਦਾ ਇਹ ਮਾੜੀ ਲੱਕੜ ਦਾ ਦੇ ਦੇ ਹੱਥਾਂ ਨਹੀਂ ਦੇ ਦੇ ਆਪਦੇ ਆਪਣੇ ਪੈਸੇ ਲਾਉਣੇ ਉਹਨਾਂ ਨੂੰ ਪੈਸੇ ਕਰੇ ਨਾ ਵੀ ਲੈ ਭਾਈ ਆਪਦੇ ਬਸਿੰਦ ਦੇ ਖਰੀਦ ਲਓ ਜਿਹੇ ਜਿਹਾ ਤੁਹਾਨੂੰ ਚਿੱਤ ਮੰਨਦਾ ਹੈ ਫਿਰ ਮੇਰਾ ਚਿੱਤ ਤਾਂ ਐ ਮੰਨਦਾ ਸੀ ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ ਵੀ ਮਾੜਾ ਜਿਹਾ ਫੋਨ ਢਾਲਾ ਪੈ ਜਾ ਕੀ ਡੇਢ ਲੱਖ ਲੈ ਲੈ ਮੈਂ ਤਾਂ ਸਾਰਾ ਸਾਰਾ ਢਾਲਾ ਹੋ ਗਿਆ ਵੀ ਕੀ ਡੇਢ ਲੱਖ ਦਾ ਹੈਗਾ ਅੱਛਾ ਅੱਛਾ ਡੇਢ ਲੱਖ ਦਾ ਮੈਂ ਕਿਹਾ ਉਂਟੇ ਲੱਗਦੇ ਡੇਢ ਲੱਖ ਦੇ ਤਿੰਨ ਤੋਲੇ ਹੁੰਦੇ ਤਿੰਨ
ਉਹਦੇ ਘਰੇ ਆਏ ਬਿਨਾ ਵਿਆਹ ਵੀ ਨਹੀਂ ਚੰਗਾ ਲੱਗਣਾ ਨਾ ਵਿਆਹ ਹੋਣਾ ਆਪਾਂ ਤੋਂ ਮੈਂ ਤੈਨੂੰ ਐ ਕਹਿੰਦੀ ਸੀ ਜੇ ਤੂੰ ਕੇਰਾ ਆਈਫੋਨ ਲੈ ਦਿੰਦਾ ਆਪਾਂ ਦੇਖ ਲੈਂਦੇ ਫਿਰ ਤੇ ਚੱਲ ਮਗਰੋਂ ਮੈਂ ਬਖਿਆ ਬਕੂ ਦਿੰਦੀ ਉਹ ਤੋਂ ਅੱਛਾ ਮਗਰੋਂ ਤੂੰ ਬਖਿਆ ਬਕੂ ਦਿੰਦੀ ਤੈਨੂੰ ਐ ਪਤਾ ਗੱਲਾਂ ਦਾ ਜਦੋਂ ਦੁਕਾਨ ਚੋਂ ਐ ਚੱਕ ਲੈ ਲੈ ਇੱਥੇ ਹੋ ਗਿਆ ਫੋਨ ਕੋਈ ਵੀ ਚੀਜ਼ ਹੈ 50,000 ਰੁਪਇਆ ਘੜਦੀ ਹੈ ਤੁਰ ਤੁਰਦੀ ਹੁੰਦੀ ਐ ਐ ਨੀਗਾ ਉਹ 50,000 ਦਾ ਘੱਟਾ ਕਿੱਥੋਂ ਕਰਾਂਗੇ ਪੂਰਾ ਜੇ ਬਖਿਆ ਦੇ ਕੇ ਤੂੰ ਪਹਿਲੀ ਗੱਲ ਤਾਂ ਵੇਚਦਾ ਮਧੂਰੀ ਨਹੀਂ ਉਹਨੇ ਲੈ ਲਵੇ ਵੇਚਣੇ ਤਾਂ ਗੱਲ ਨਹੀਂ ਕੋਈ ਫਿਰ ਤਾਂ ਉਹ ਸੁਧਰ ਨਹੀਂ ਜਾਂਦਾ ਆਪਣੀ ਗੱਲ ਆਖਿਰ ਨੂੰ ਸੁਧਰ ਜਾਂਦਾ ਆਜੂਗਾ ਕਿਤੇ ਨਹੀਂ ਜਾਂਦਾ ਕੌਣ ਖਬਰ ਰੋਜ਼ ਟੋਕੋ ਨੂੰ ਦੋ ਦਿਨ ਇਹਨੇ ਖਵਾਤਾ ਹੋਊਗਾ ਮਲੰਗਾ ਖਲੰਗਾ ਦੇ ਕੰਮ ਨੂੰ ਕਹਾਂ ਲੱਗਦਾ ਤੈਨੂੰ ਪਤਾ ਉਹਨੂੰ ਕਿਸੇ ਨੇ ਪਰਿਵਾਰ ਵਾਲੇ ਨੇ ਰੱਖਿਆ ਹੋਊਗਾ ਜਿਹੜੇ ਵੀ ਆ ਜਾ ਭਾਈ ਸਾਡੇ ਕੁੜੀ ਦਾ ਸਮਾਨ ਲੈਣ ਜਾਣਾ ਵੀ ਉਹਨਾਂ ਨੂੰ ਬੁਲਾਉਣਾ ਹੋਊਗਾ ਉਹੋ ਜਿਹਾ ਕੋਈ ਬੈਠਾ ਹੋਊਗਾ ਜਿਹੇ ਜਿਹੀਆਂ ਗੱਲਾਂ ਰੋਜ਼ ਸੁਣਦਾ ਮੈਂ ਤੈਨੂੰ ਨਾ ਇਹ ਕਹਿੰਦੀ ਸੀ ਕਾਲਾ ਦੇ ਫੋਨ ਲਿਆਇਆ ਹਾਂ ਉਹ ਤਾਂ ਕਾਲੇ ਦੇ ਸਿਰਾਂ ਨੇ ਬੈਠਾ ਹੋਊਗਾ ਤੇ ਤੂੰ ਨਾ ਮੇਰਾ ਸਿਉਣਾ ਲੈ ਜਾ ਤੇ ਉਹਨੂੰ ਨਾ ਉੱਥੋਂ ਲਿਆ ਤੂੰ ਮਾਰਨਾ ਖੁੰਡਾ ਸਿਰ ਚ ਪ੍ਰਹਾਰ ਕਰ ਤੂੰ ਸਿਰਾਂ ਚਾਂਪੜੀਆਂ ਜਾਂ ਲੈ ਜਾ ਮੇਰਾ ਸੋਨਾ ਮੈਂ ਤਾਂ ਸੋਨਾ ਕੁੜੀ ਨੂੰ ਤੂੰ ਮੰਗਣਾ ਨਾ ਤੇ ਮੰਗਾਂ ਨਹੀਂ ਮਾਹ ਹੋ ਗਾ ਲੂਗੀ ਹੁਣ ਉਹਦੀ ਖਾਤਰ ਲੈ ਜਾ ਮੇਰਾ ਸਿਉਣਾ ਨੂੰ ਲਿਆ ਦੇ ਫੋਨ ਫਿਰ ਮੇਰਾ ਹੀ ਸਿਉਣਾ ਫਿਰ ਕੀ ਹੁੰਦਾ ਤੇਰਾ ਸਿਰਾਂ ਫਿਰ ਤੂੰ ਚੁੱਲੇ ਜਾ ਦੇ ਜੇ ਤੂੰ ਆਈ ਹੈ ਮੇਰਾ ਸੋਨਾ ਚੁੱਲੇ ਚ ਡਾ ਦੇ ਮੇਰੇ ਪੁੱਤ ਨੂੰ ਫੋਨ ਨਾ ਦਵਾਇਆ ਜਾਊਗਾ ਜਿਹੜੀਆਂ ਤੇਰੇ ਵਰਗੀਆਂ ਮਾਵਾਂ ਹੋਣੀਆਂ ਤੇਰੇ ਵਰਗੀਆਂ ਉਹੀ ਭਰਦੀਆਂ ਜਵਾਕਾਂ ਨੂੰ ਜਿਹੜੀਆਂ ਮਾੜੀਆਂ ਸਮਝਦਾਰ ਹੋਣੀਆਂ ਉਹ ਕਾਹਨੂੰ ਭਰਦੇ ਆ ਪਹਿਲੇ ਹੀ ਖਿੱਚ ਕੇ ਰੱਖਦੀਆਂ ਗੱਲ ਨੂੰ ਉਹਨੂੰ ਪਤਾ ਲੱਗ ਜਾਂਦਾ ਵੀ ਵਿਗੜੀ ਜਾਂਦਾ ਪਰ ਤੇਰੀ ਸਿਹਤ ਕੋਈ ਅਸਰ ਤੂੰ ਭਾਰੀ ਭਾਰੀ ਹੈ ਆਖਰ ਨੂੰ ਤਾਂ ਟਿੱਪੀਆਂ ਨਹੀਂ ਹੈਗੀ ਨਾ ਮਾਂ ਮਣੀ ਮਾਂ ਮੈਂ ਬਾਹਰ ਆ ਜਾ ਇੱਥੇ ਲਿਆ ਦੇ ਮੰਜਾ ਮੈਂ ਤਾਂ ਉਰੇ ਬੈਠੂੰਗਾ ਜਿੰਨਾ ਚਿਰ ਮੈਨੂੰ ਫੋਨ ਨਹੀਂ ਮਿਲਦਾ ਇੱਥੇ ਅੰਦਰ ਬਾਪੂ ਨੂੰ ਰੱਖ ਲਾ ਤੂੰ ਉਰੇ ਲਿਆ ਮੰਜਾ ਤੇ ਬੋਰ ਥੱਲੇ ਚੱਲ ਚੰਗੀ ਗੱਲ ਆ ਪਹਿਲਾਂ ਤਾਂ ਐਂ ਦੱਸ ਲਾਡੀ ਮੈਨੂੰ ਤੂੰ ਕਿੱਥੇ ਗਿਆ ਸੀ ਕਿਤੇ ਨਹੀਂ ਜਾਣਾ ਕਿੱਥੇ ਆ ਇੱਥੇ ਸੀਗਾ ਕਾਲੇ ਕੋਲੇ ਲੈ ਕਾਲੇ ਕੋਲੇ ਸੀ ਫਿਰ ਫੋਨ ਕਿਉਂ ਬੰਦ ਕੀਤਾ ਸੀ ਫੋਨ ਬੰਦ ਹੀ ਰੱਖੂੰਗਾ ਫੋਨ ਦਵਾਤਾ ਬਾਪੂ ਨੇ ਲੈ ਲਾਡੀ ਮੇਰੀ ਗੱਲ ਸੁਣ ਸਮਝਣ ਦੀ ਕੋਸ਼ਿਸ਼ ਕਰ ਭਲਾ ਬਾਪੂ ਨਹੀਂ ਮੰਨਦਾ ਤੂੰ ਤਾਂ ਸਿਆਣਾ ਤੂੰ ਚੁੱਪ ਕਰ ਜਾ ਚੁੱਪ ਕਰ ਜਾ ਦਾ ਕੀ ਮਤਲਬ ਆ ਮੇਰੇ ਸਾਰੇ ਦੋਸਤਾਂ ਕੋਲੇ ਮਹਿੰਗਾ ਫੋਨ ਆ ਮੇਰੇ ਇਕੱਲੇ ਕੋਲੇ ਹੈ ਨਹੀਂ ਤੂੰ ਕਹਿ ਦੇ ਤੂੰ ਵੀ ਨਹੀਂ ਕਹਿੰਦੀ ਤੈਨੂੰ ਕੀ ਪਤਾ ਬਥੇਰੋ ਕਿਹਾ ਬਾਪੂ ਨੂੰ ਹੁਣ ਜਦੋਂ ਬਾਪੂ ਗੱਲ ਹੀ ਨਹੀਂ ਸੁਣਦਾ ਨਾਲੇ ਇੰਨਾ ਤਾਂ ਤੈਨੂੰ ਵੀ ਪਤਾ ਆਪਣੇ ਘਰ ਦਾ ਲਾਡੀ ਵੀ ਆਪਣਾ ਮਾਹੌਲ ਕਿਹੋ ਜਿਹਾ ਮਸਾਂ ਪੈਸਾ ਤੇ ਇਕੱਠਾ ਕੀਤਾ ਭਲਾ ਫੋਨ ਤੇ ਕਿਹੜਾ ਥੋੜੇ ਪੈਸੇ ਲੱਗਣਗੇ 1.5 ਲੱਖ ਕਹਿ ਦੇਣੀ ਗੱਲ ਨਹੀਂ ਹੁੰਦੀ ਕੋਈ ਫਿਰ ਕਹਿ ਦੇਣ ਵਾਲੀ ਗੱਲ ਨਹੀਂ ਆਪਣੇ ਕੋਲੇ ਕਿਹੜਾ ਕੁਝ ਹੈ ਨਹੀਂ 12 ਕਿੱਲੇ ਜ਼ਮੀਨ ਆ ਤੂੰ ਦੇਖ ਲਾ ਲੈ 1.5 ਲੱਖ ਦਿੰਦੇ ਨੂੰ ਮੌਤ ਪੈ ਗਈ ਬਾਪੂ ਨੂੰ ਫਿਰ ਜੇ 12 ਕਿੱਲੇ ਆ ਉਹ ਅਹੀਂ ਤੁਹਾਡਾ ਕੁੱਕੜੇ ਆ ਤੇ ਕਾਲੇ ਕੋਲੇ 2 ਕਿੱਲੇ ਆ ਫਿਰ ਵੀ 2 ਲੱਖ ਵਾਲਾ ਫੋਨ ਲਈ ਫਿਰਦਾ ਉਹਦੇ ਕੋਲੇ ਆਏ ਹੁਣ ਅੱਡੀਆਂ ਚੱਕ ਕੇ ਫਾਹਾ ਨਹੀਂ ਲੈ ਜਾਂਦਾ ਉਹ ਤਾਂ ਖੂਹ 'ਚ ਡਿੱਗੂਆ ਫਿਰ ਤੂੰ ਮਗਰ ਡਿੱਗ ਜਾਏਗਾ ਕਿਆ ਮੈਨੂੰ ਨਹੀਂ ਪਤਾ ਮੈਂ ਤਾਂ ਦੱਸਤਾ ਮੈਂ ਤਾਂ ਇੱਥੇ ਹੀ ਪਾਉਂਗਾ ਇੱਥੇ ਹੀ ਖਾਊਂਗਾ ਪੀਊਂਗਾ ਮੈਂ ਤੁਹਾਨੂੰ ਦੱਸਤਾ ਮੈਂ ਤਾਂ ਅੰਦਰ ਜਾਂਦਾ ਨਹੀਂ ਜਿੰਨਾ ਚਿਰ ਬਾਪੂ ਆਉਂਦਾ ਤੇ ਮੈਨੂੰ ਖੂਨ ਨੂੰ ਪੈਸੇ ਨਹੀਂ ਦਿੰਦਾ ਮੇਰੀ ਗੱਲ ਸੁਣ ਲਾ ਭਾਈ ਅਸੀਂ ਤਾਂ ਬਥੇਰੋ ਜ਼ੋਰ ਲਾ ਕੇ ਦੇਖ ਲਿਆ ਬਾਪੂ ਹੁਣ ਨਹੀਂ ਮੰਨਦਾ ਗੱਲ ਉਹ ਕਹਿੰਦਾ ਮੈਂ ਨਹੀਂ 1.5 ਲੱਖ ਦਿੰਦਾ ਨਾਲੇ ਮੇਰੀ ਗੱਲ ਸੁਣ ਤੂੰ ਤਾਂ ਸਮਝਦਾਰ ਆ ਤੂੰ ਤਾਂ ਇਸ ਗੱਲ ਨੂੰ ਸਮਝ ਲੈ ਵੀ ਬਾਪੂ ਪੁਰਾਣੇ ਵਿਚਾਰਾਂ ਦਾ ਉਹਨੇ ਕਦੇ 1.5 ਲੱਖ ਦੀਆਂ ਕਦੇ ਚੀਜ਼ਾਂ ਨਹੀਂ ਲੈਤੀਆਂ ਆਪਦੇ ਵਾਸਤੇ ਉਹ ਭਲਾ ਤੈਨੂੰ ਫੋਨ ਕਿਵੇਂ ਦਵਾ ਦੇ ਯਾਰ ਨਹੀਂ ਲੈਤੀਆਂ ਫਿਰ ਇਹਦਾ ਹੁਣ ਮੇਰਾ ਮਤਲਬ ਕੀ ਹੈ ਇਸ ਗੱਲ ਦਾ ਯਾਰ ਮੈਨੂੰ ਨਹੀਂ ਪਤਾ ਬਸ ਮੈਂ ਤੈਨੂੰ ਕਹਿਤਾ ਵੀ ਬਸ ਤੂੰ ਕਿਵੇਂ ਮਰਜ਼ੀ ਕਰ ਜੇ ਤੂੰ ਮੈਨੂੰ ਆਪਦੇ ਵਿਆਹ ਤੇ ਦੇਖਣਾ ਨਾ ਤਾਂ ਤੈਨੂੰ ਫੋਨ ਵਾਸਤੇ ਬਾਪੂ ਨੂੰ ਮਨਾਉਣਾ ਪੈਣਾ ਮੇਰੀ ਗੱਲ ਸੁਣ ਬਾਈ ਬਣ ਕੇ ਮੈਂ ਤੈਨੂੰ ਐ ਕਹਿੰਦੀ ਆ ਵੀ ਜਿਹੜੇ ਪੈਸੇ ਮੈਨੂੰ ਸਲਾਮੀਆਂ ਦੇ ਬਣੇ ਨਾ ਤੈਨੂੰ ਪੱਕਾ ਫੋਨ ਲੈ ਕੇ ਦੇ ਦੂੰਗੀ ਪਰ ਐ ਨਾ ਕਰ ਤੂੰ ਆ ਕੀ ਗੱਲ ਬਣੀ ਸਲਾਮੀਆਂ ਦੇ ਪੈਸੇ ਬਣੇ ਇਹ ਤਾਂ ਤੂੰ ਕਿੰਨੀ ਗਾਹਾਂ ਗੱਲ ਛੱਡਦੀ ਫੋਨ ਤੇਰੇ ਵਿਆਹ 'ਚ ਮੈਂ ਲੈ ਕੇ ਆਉਣਾ ਉੱਥੇ ਫੋਟੋਆਂ ਖਿੱਚਣੀਆਂ ਉੱਥੇ ਸਾਰੇ ਰਿਸ਼ਤੇਦਾਰਾਂ ਨੂੰ ਦਿਖਾਉਣਾ ਵਿਆਹ ਦੀ ਗੱਲ ਬਾਅਦ 'ਚ ਰਹਿ ਜੂਗੀ ਵੇ ਤੇਰੇ ਫੋਨ ਨਾਲੋਂ ਮਹਿੰਗੇ ਤਾਂ ਕੈਮਰੇ ਆਉਣਗੇ ਜਿਹਦੇ ਫੋਟੋਆਂ ਹੋਣਗੀਆਂ ਕੋਈ ਗੱਲ ਨਹੀਂ ਮੈਨੂੰ ਨਹੀਂ ਫਿਕਰ ਹੈ ਜੀ ਉਹਨਾਂ ਦੀ ਚੱਲ ਚੰਗਾ ਭਰਾਵਾ ਤੇਰੀ ਮਰਜ਼ੀ ਆ ਤੂੰ ਕਿਹੜਾ ਮੇਰੀ ਗੱਲ ਮੰਨਣੀ ਹੁੰਦੀ ਆ ਜੇ ਮੇਰੀ ਮੰਨਦਾ ਹੁੰਦਾ ਤਾਂ ਆਹ ਗੱਲਾਂ ਕਾਹਨੂੰ ਹੁੰਦੀਆਂ ਬੇਬੇ ਨੂੰ ਪੁੱਛ ਲਈ ਹੁਣ ਲਾਡੀਆ ਮੈਨੂੰ ਨਹੀਂ ਲੱਗਦਾ ਤੇਰਾ ਬਾਪੂ ਤੈਨੂੰ ਫੋਨ ਦਵਾਊਗਾ ਨਾ ਹੀ ਇਹਨਾਂ ਘਰ ਦੇ ਨੇ ਗੱਲ ਸੁਣਨੀ ਆ ਲਾਉਣੀ ਬਣੀ ਆ ਤੈਨੂੰ ਕੋਈ ਸਕੀਮ ਆ ਸਪਰੇਅ ਵਾਲਾ ਤਜਰਬਾ ਤੇਰਾ ਫਿੱਕਾ ਪੈ ਗਿਆ ਕਰ ਕੋਈ ਹੱਲ ਤੇ ਓ ਬੇਬੇ ਮੈਨੂੰ ਆਈਫੋਨ ਦਵਾ ਦੇ ਨਹੀਂ ਤਾਂ ਮੈਂ ਛਾਲ ਮਾਰੂਗਾ ਕੋਠੇ ਤੋਂ ਓਏ ਆ ਜਾ ਬਾਹਰ ਕਿ ਉਹ ਆਏਗਾ ਜਦੋਂ ਮੈਂ ਥੱਲੇ ਡਿੱਗ ਪਿਆ ਓ ਬੇਬੇ ਓ ਬਾਪੂ ਸੁਣ ਲੈ ਗੱਲ ਮੇਰੀ ਤੈਨੂੰ ਲਾਸਟ ਵਾਰ ਨਹੀਂਗਾ ਲਾਡੀ ਕਿੱਥੇ ਹੈ ਕਿੱਥੇ ਹੈ ਇਹ ਤਾਂ ਕੋੜ ਫੂਟ ਤੇ ਤੱਕ ਜੜਾ ਬੈਠਾ ਬੇਬੇ ਦਿਸਦਾ ਤਾਂ ਹੈ ਹੀ ਨਹੀਂ ਓਏ ਇੱਧਰ ਦੇਖ ਲਓ ਮੈਂ ਆ ਸੇ ਬੇ ਮਾਂ ਤੂੰ ਆਉਂਦਾ ਮਰ ਜਾ ਬਾਈ ਥੱਲੇ ਆ ਜਾ ਤੂੰ ਇੱਥੇ ਕੀ ਕਰਦਾ ਓ ਮੈਨੂੰ ਆਈਫੋਨ ਦਵਾਓ ਨਹੀਂ ਮੈਂ ਤਾਂ ਮਰਦਾਂਗਾ ਪੁੱਠਾ ਮਾਰੀ ਪੁੱਠੀ ਹੋ ਕੇ ਸਾਲਾ ਬਾਪੂ ਕਾਹਨੂੰ ਹਟ ਜਾ ਮੈਂ ਲੱਗ ਗਿਆ ਪੈ ਗਿਆ ਕਾਹਨੂੰ
ਚੰਗਾ ਤਾਂ ਮੈਨੂੰ ਵੀ ਨੀ ਲੱਗਿਆ ਬੇਬੇ ਫਿਰ ਤੂੰ ਗੱਲ ਕਰ ਲਈ ਬਾਪੂ ਨਾਲ ਮੈਂ ਕੀ ਗੱਲ ਕਰ ਲਈ ਬਾਪੂ ਨਾਲ ਆਏ ਬਾਪੂ ਤੇਰਾ ਤੈਨੂੰ ਮੰਨਣਾ ਦਿੰਦਾ ਹੈਗਾ ਮੰਨਦਾ ਤਾਂ ਹੈ ਨੀ ਪਰ ਮੇਰੇ ਕੋਲ ਇੱਕ ਸਕੀਮ ਆਈ ਹੈ ਕਿਵੇਂ ਆਈ ਹੈ ਸਕੀਮ ਆ ਇੰਨੇ ਖੋਲੇ ਖੜਿਆ ਇੱਕ ਖੋਲਾ ਵੇਚ ਦੇ ਨਾ ਤੂੰ ਮੇਰੀ ਤਾਂ ਬਹੁਤ ਨਹੀਂ ਬੁਗਦੀ ਖੋਲੇ ਵੇਚਣ ਚ ਮੇਰੀ ਕਿੱਥੇ ਬੁਗਦੀ ਫਿਰ ਮੈਂ ਤੈਨੂੰ ਹੁਣੇ ਤੱਕ ਬਾਂਦੀ ਤਾਂ ਤਾਂ ਤੈਨੂੰ ਕਹਿਣਾ ਆਹ ਮੱਝ ਜੀ ਆਪਣੀ 1,00,000 ਰੁਪਏ ਦੀ ਵਿਕ ਜੂਗੀ ਇਹ ਵੇਚ ਕੇ ਇੱਕ ਗਾਂ ਵੇਚ ਦਾਂਗੇ ਨਾਲ ਇਹਦੇ ਦੋਵਾਂ ਨਾਲ ਮੇਰਾ ਹੱਲ ਵਧੀਆ ਹੋ ਜੂਗਾ ਤੇਰਾ ਹੱਲ ਤਾਂ ਹੋ ਜੂ ਉਹਨੇ ਵੇਚਣ ਨਹੀਂ ਦੇਣੀਆਂ ਆਪਾਂ ਦੱਸ ਦਿਨੇ ਉਹਨੂੰ ਰਾਤੇ ਰਾਤ ਕੰਧ ਟਪਾ ਦਾਂਗੇ ਰਾਤੇ ਰਾਤ ਹਾਂ ਚੋਰਾਂ ਨਾਲ ਮੇਰੀ ਲਿਆ ਜਾਏਗੀ ਆ ਉਹਨਾਂ ਨੂੰ ਮੈਂ ਸਾਥ ਦੂੰਗਾ ਫੇਰ ਨਹੀਂ ਚੋਰ ਦੁਬਾਰੇ ਆ ਜਾਣਗੇ ਮੈਂ ਸਾਂ ਜਾ ਕੇ ਨਹੀਂ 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 ਲਿਆ ਵਾਲੀ ਥਾਂ ਤੇ ਨਹੀਂ ਆਉਂਦੇ ਮੈਂ ਦੱਸਦਾ ਮੈਂ ਉਹਨੂੰ ਫੋਨ ਕਰ ਦਿੰਦਾ ਉਹ ਹੱਥ ਨੇ ਆ ਜਾਊਗਾ ਖੋਲ ਕੇ ਲੈ ਜਾਊਗਾ ਤੇ ਬਾਪੂ ਨੂੰ ਦੱਸ ਦੇਣੀ ਰੋਲਾ ਪਾ ਦੀ ਤੂੰ ਕਹਿੰਦੀ ਚੋਰ ਆ ਗਏ ਚੋਰ ਆ ਗਏ ਚੋਰ ਆ ਗਏ ਜਦੋਂ ਖੋਲ ਕੇ ਲੈ ਗਏ ਠੀਕ ਆ 1,50,000 ਰੁਪਇਆ ਮਿਲ ਜਾਊਗਾ ਮੇਰਾ ਫੋਨ ਆ ਜਾਊਗਾ ਬੇਬੇ ਬਣ ਕੇ ਮੇਰਾ ਸਾਥ ਦੇ ਦੇ ਬੇਬੇ ਨੂੰ ਤਾਂ ਅੱਜ ਕੱਲ ਦੱਸ ਤੇ ਅੱਜ ਹੀ ਨੀਂਦ ਆਉਣੋਂ ਹਟ ਜੂਗੀ ਹੁਣ ਬੇਬੇ ਕੀ ਕਰਾਂ ਮੈਨੂੰ ਤਾਂ ਨਾ ਹੀ ਦੱਸ ਇਹ ਜੀਆਂ ਗੱਲਾਂ ਕੋਈ ਨਾ ਲਾਡੀਆ ਬੇਬੇ ਤਾਂ ਨਹੀਂ ਮੰਨਦੀ ਆਪਾਂ ਨੂੰ ਕਰਨੀ ਬਣੀ ਇਹ ਗੱਲ ਮੈਂ ਲਾਉਣਾ ਫੋਨ ਉਹਨੂੰ ਓ ਬੇਬੇ ਹਾਂ ਮੈਂ ਦੱਸ ਆ ਬਾਪੂ ਆਪਣਾ ਸ਼ਾਮ ਨੂੰ ਘਰੇ ਫਿਰਦਾ ਅੱਗੇ ਪਾਣੀ ਦੀ ਵਾਰੀ ਹੁੰਦੀ ਬੁੱਧਵਾਰ ਨੂੰ ਅੱਗੇ ਕਦੇ ਦਿਨੇ ਜਾ ਵੜਦਾ ਅੱਜ ਤਾਂ ਪਾਣੀ ਦੀ ਵਾਰੀ ਇਹਨੇ ਧਾਰੀ ਦੇਤੀ ਆਪਾਂ ਇਕੱਠਿਆਂ ਲਾ ਲਾਂਗੇ ਦੋ ਲੈ ਕਰਤਾ ਨਾ ਉਹੀ ਕੰਮ ਉਹ ਪਾਣੀ ਦੀ ਵਾਰੀ ਪਿੱਛੇ ਤਾਂ ਜੱਟ ਲੜ ਪੈਂਦੇ ਆ ਇਹ ਧਾਰੀਆਂ ਦਈ ਜਾਂਦਾ ਉਹ ਧਾਰੀਆਂ ਫਿਰ ਇਕੱਠੀ ਬੀਜੂਗੀ ਅੱਧਾ ਰਮਾਇਆ ਲੋਟ ਨਹੀਂ ਆਉਂਦਾ ਇਹ ਮੁੰਡਾ ਵੀ ਠੀਕ ਹੀ ਆ ਲੈ ਲੈ ਲੋਟ ਨਹੀਂ ਆਉਂਦਾ ਉਹਨੂੰ ਆਪਦੇ ਦਿਮਾਗ ਨੇ ਦਿੱਤੀ ਉਹਨੇ ਵਾਰੀ ਉਹ ਜਦੋਂ ਕੰਮ ਆਉਂਦਾ ਉਦੋਂ ਇਹ ਵਿੱਚ ਫਾਨਾ ਉਡਾ ਦਿੰਦਾ ਤੈਨੂੰ ਤਾਂ ਲੱਗਣਾ ਸੀ ਫਾਨਾ ਤੈਨੂੰ ਬਾਲੀ ਸੂਹਾਂ ਕੰਮਾਂ ਦੀ ਉਹ ਹਾਂ ਗੱਲ ਸੁਣ ਮੇਰੀ ਉਹ ਤੈਨੂੰ ਮੈਂ ਮੱਝ ਦੀ ਦੱਸ ਪਾਈ ਸੀ ਨਾ ਮੱਝ ਆਪਣੇ ਘਰੇ ਖੜੀ ਆ 10 ਵਜੇ ਆ ਜਾਓ ਰਾਤ ਨੂੰ ਠੀਕ ਆ ਛੋਟੇ ਗੇਟ ਆਇਓ ਨਾਲੇ ਛੋਟੇ ਗੇਟ ਖੋਲ ਲੂੰਗਾ ਮੈਂ ਇੱਧਰ ਦੀ ਲੈ ਜਾਵਾਂਗੇ ਮੱਝ ਬਾਪੂ ਸੌਂ ਜੂਗਾ 10 ਵਜੇ ਤੱਕ ਉਹ ਪਾਣੀ ਪਾਣੀ ਦੀ ਵਾਰੀ ਤਾਂ ਬਈ ਕੈਂਸਲ ਹੋ ਗਈ ਕਰੀਏ ਬਾਪੂ ਉਹ ਯਾਰ ਉਹ ਤੋਂ ਡਰਦੇ ਕਿਉਂ ਤੁਸੀਂ ਡਰੋ ਨਾ ਉਹ ਤਾਂ 8 ਵਜੇ ਨੂੰ ਪੈਗ ਲਾਉਣ ਲੱਗ ਜਾਣਾ ਡੱਕ ਕੇ ਪੈ ਜੂਗਾ ਉਹਨੂੰ ਨਹੀਂ ਪਤਾ ਲੱਗਣਾ ਆਪਾਂ ਲੈ ਜਾਵਾਂਗੇ ਮੱਝ ਦੀ ਠੀਕ ਆ ਹੈਗੀ ਹੈ 1,00,000 ਰੁਪਏ ਦੀ ਤਾਂ ਕੋਈ ਗੱਲ ਨਹੀਂ ਬਾਕੀ ਆਪਾਂ ਟਾਈਮ 'ਤੇ ਕਰ ਲਾਂਗੇ ਸੌਦਾ ਤੁਸੀਂ ਆ ਜਾਓ ਠੀਕ ਆ ਹਾਂ ਵੀਰੋ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਹੜੀਆਂ ਅਸੀਂ ਨਵੀਆਂ ਨਵੀਆਂ ਉਹ ਵੀਡੀਓ ਬਣਾ ਦੇਖੋ ਉਸ ਨੂੰ ਕਿਵੇਂ ਜੀ ਲੱਗੀ ਚੰਗੀ ਲੱਗਦੀ ਹੈ ਤਾਂ ਗਾਹਾਂ ਯਾਰਾਂ ਦੋਸਤਾਂ ਸ਼ੇਅਰ ਜ਼ਰੂਰ ਕਰ ਦੇਣਾ ਹਾਂਜੀ ਦੋਸਤੋ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ ਕੇ ਹਟੇ ਹੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਸਕੇ ਅਤੇ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਤਿ ਸ਼੍ਰੀ ਅਕਾਲ